हाँ भाई, सत श्री अकाल पंजाबियो। सब तो पहला तो सलाम करते हैं, सिर झुकदा उन्हां योधियां दे अगे, उन्हां किसानां दे अगे, उन्हां बजुर्गां दे अगे। असीं हुण सारे इधर जाके आए हैं, गेड़ा मार के आए हैं कि वह किवें सड़कां दे उत्ते जिहड़े चादरां विछा के टोलां दे उत्ते, पंपां दे उत्ते, ते जिहड़े आह इन्हां दे हैगे आह रैंसलां दे ते डटे होए ने। ते ये हुंदी है जदों जंग जितनी हुंदी है ना, तां जंगां जित्तण दे लई फिर सानूं इस तरह दे सिरड दी जरूरत हुंदी है। ते उह सिरड अज पंजाब दे नौजवान, पंजाब दे किसान, पंजाब दे लोक ने जिहड़े सड़कां ते अज आए हुए आ। ते सानू भी कदर करनी बनती है, क्योंकि ये वो लोग ने जिहड़े साडे लई, साडियां आउण वालियां नसलां दे लई अज सड़कां ते आए ने। कोई परवाह नहीं, दिन आ जां रात है, घर छड्डी बैठे ने। पर दुख हुंदा सी आ पंप दे उत्ते बैठे हैं, आ मगर साडे रिलायंस वालां दा पंप आ। ते अज असीं तड़के देखिया कि बहुत लोग ने जिहड़े ओह इत्थे तेल पवाना पवाउणा आई जाण। असीं उहनूं पुछिया भी यार तुहानूं पता अंदोलन चल रिहा, फिर क्यों रिलायंस दे पंपां तों तेल पवाउणे आ? कोई गल नहीं भाई, गाहां नूं नहीं पवावांगे। कमाल आ यार पतंदरो, तुहानूं कोई ये नहीं कह रहा भी सड़क ते आ जाओ, कोई ये नहीं कह रहा भी रात नूं निकल आओ। तां यार घट्टो घट्ट मेरा भीर इन्ना क अकल नूं हथ मार लो कि यार तुसीं इन्ना ही योगदान पा दिओ कि तुसीं किसी भी इन्हां दे पंप तों तेल नहीं पवाओगे, किसी भी इन्हां दी दुकान तों कोई समान नहीं खरीदोगे, इन्हां दे सिम नहीं वरतोगे। तां इन्ना क मेरा भीर इन्ना क तुसीं योगदान हारा नारा मारो। ते दूजा अज हुण असीं देखदे आए हां कि लाणतियां दी गल तुहानूं सुणाउने आ। लाणती असीं उत्थे, लाणती किन्नां नूं मैं कहिंदा तुसीं समझ ही गए होवोंगे। बादलों के झंडे लगे हुए ने, नाल एक किसानों का झंडा लग्या होया, गड्डियां सानू नेक गड्डियां राह दे विच मिलियां आउंदियां होया नूं, ते डक्के हुए शराब दे उधरों आउंदियां झूल दे। ते उन्हां नूं मैं लानत शब्द तां मैनूं लगदा छोटे पै जांदे ने, उन्हां दे अगे थोड़े पै जांदे ने, उन्हां कोल साडे कोल शब्द ही नहीं हैगा जिन्हां दे नाल उन्हां दा असीं मतलब कि उन्हां दा असीं कह सकीए उन्हां नूं कि यार हालियां पता होण दे बावजूद भी कि की कर रहे हैं। अज हुण असीं देख रहे सीगे, चल रहा सीगा कि जी हरसिमरत नूं फड़ के लए गए जी, मजीठके नूं लए गए जी, ते मगरों डांगा पईआं जी। तुसीं इह देखिआ कि उत्थे हरसिमरत ते किसे डांग मारी होवे, मजीठके दे मारी होवे, सुखबीर दे मारी होवे, उन्हां ने किसे बंदे दा सिर पाटिआ होवे, छत्तर तुसीं ही खाणे आ, खाई जाओ, खांदे रहो जिन्ना चिर मर्जी खाई चलो। ਤੁਹਾਡੀ ਉੱਥੇ ਅੱਜ ਪਛਾੜਾਂ ਵਿਛੂੜਾਂ ਪਈਆਂ, ਤੁਹਾਡੇ ਹੀ ਅੱਜ ਛਿੱਤਰ ਪਏ ਨੇ ਕਿਸੇ ਨੂੰ। ਉਹਨਾਂ ਨੇ ਪਹਿਲੇ ਉਹਨਾਂ ਦੀ ਗਿੱਟ ਮਿੱਟ ਹੁੰਦੀ ਆ ਵੀ ਸਾਨੂੰ ਤਾਂ ਫੜ ਕੇ ਭਾਈ ਤੁਸੀਂ ਪਹਿਲਾਂ ਹੀ ਗੱਡੀਆਂ ਗੁੱਡੀਆਂ 'ਚ ਬਿਠਾ ਕੇ ਲੈ ਜਾਓ, ਅਤੇ ਆ ਜਿਹੜੇ ਮਗਰ ਆਏ ਆ ਛਿੱਤਰ ਛੁੱਤਰ ਖਾ ਕੇ ਆਪੇ ਮੁੜ ਜਾਣਗੇ ਘਰਾਂ। ਸੋਚੋ ਯਾਰ, ਅਕਲ ਨੂੰ ਹੱਥ ਮਾਰੋ। ਬਹੁਤ ਚਿਰ ਹੋ ਗਿਆ ਅਸੀਂ ਬੁੱਧੂ ਬਣਦੇ ਆ ਰਹੇ ਹਾਂ, ਬਹੁਤ ਚਿਰ ਹੋ ਗਿਆ ਇਹਨਾਂ ਨੇ ਸਾਨੂੰ ਆਪਣੇ ਮਗਰ ਲਾ ਕੇ ਆਹੀ ਕੁਛ ਕਰ ਕਰਾ ਕੇ, ਅਤੇ ਸਾਨੂੰ ਆਈ ਇਹ ਗੁੰਮਰਾਹ ਕਰਕੇ ਮਗਰ ਲਾਉਂਦੇ ਰਹੇ। ਅਤੇ ਇੱਕ ਗੱਲ ਹੋਰ ਜਿਹੜੀ ਮੈਂ ਹੁਣ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਜਿਹੜੀ ਬੜੀ ਜ਼ਰੂਰੀ ਹੈ। ਕੱਲ੍ਹ ਨੂੰ ਜਾਣੇ 2 ਤਰੀਕ ਨੂੰ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਮੋਰਚਾ ਵਿੱਢਿਆ ਹੋਇਆ, ਇਹ 7 ਦਿਨਾਂ ਦਾ, ਰੇਲਾਂ ਰੋਕਣ ਦਾ ਵੀ 7 ਦਿਨਾਂ ਦਾ, ਅਤੇ ਜਿੰਨੇ ਆ ਇਹਨਾਂ ਦੇ ਟੋਲ ਜੇ ਹੈਗੇ ਨੇ, ਇਹਨਾਂ ਦੇ ਉੱਤੇ ਪਰਚੀਆਂ ਜਿਹੜੀਆਂ ਨਹੀਂ ਕਟਾਉਣੀਆਂ ਆਪਾਂ, ਉਹ ਪਰਚੀ ਨਹੀਂ ਕਟਾਉਣੀ ਜਿਹੜੀ, ਅਤੇ ਉਹ ਵੀ ਇਹ 7 ਦਿਨ ਚੱਲੂਗਾ, ਆਪਾਂ ਪਰਚੀ ਨਹੀਂ ਕਟਾਉਣੀ ਟੋਲ ਦੇ ਉੱਤੇ। ਅਤੇ ਇਹਨਾਂ ਦੇ ਪੰਪਾਂ ਦਾ ਘਰਾਓ, ਇਹਨਾਂ ਦੇ ਲੀਡਰਾਂ ਦਾ ਘਰਾਓ, BJP ਦਿਆਂ ਦਾ, ਇਹ ਵੀ 1 ਹਫ਼ਤੇ ਦਾ ਪ੍ਰੋਗਰਾਮ ਹੈਗਾ, ਇਹ ਸਾਰੇ ਚੱਲਣੇ ਆ ਆਪੋ ਆਪਣੇ ਥਾਵਾਂ 'ਤੇ। ਅੱਜ ਅਸੀਂ ਇੱਧਰ ਨਾਭੇ ਨਹੀਂ ਵੀ ਜਾ ਕੇ ਆਏ ਹਾਂ, ਅਤੇ ਉੱਧਰ ਹੋਰ ਪਟਿਆਲੇ ਨਹੀਂ ਵੀ ਜਾ ਕੇ ਆਏ ਹਾਂ। ਬਾਹਲੇ ਥਾਵਾਂ ਦੇ ਉੱਤੇ ਪੰਪ ਵੀ ਖੁੱਲ੍ਹੇ ਪਏ ਨੇ ਇਹਨਾਂ ਦੇ ਰਿਲਾਇੰਸ ਦੇ, ਲੋਕ ਤੇਲ ਵੀ ਪਵਾਈ ਜਾਂਦੇ ਆ, ਕੋਈ ਢੋਲ ਭਰਾਈ ਜਾਂਦਾ, ਕੋਈ ਗੱਡੀ 'ਚ ਪਵਾਈ ਜਾਂਦਾ, ਕੋਈ ਮੋਟਰਸਾਈਕਲ 'ਚ ਪਵਾਈ ਜਾਂਦਾ, ਹੈ ਨਾ।
ਤੇ ਇਹਨਾਂ ਦੀਆਂ ਦੁਕਾਨਾਂ ਵੀ ਕਈ ਥਾਂ ਦੇਖੀਆਂ ਖੁੱਲੀਆਂ ਪਈਆਂ ਨੇ, ਟੋਲ ਵੀ ਇਹਨਾਂ ਦੇ ਉੱਤੇ ਪਰਚੀ ਕੱਟੀ ਜਾਂਦੇ ਨੇ। ਤਾਂ ਮੇਰਾ ਵੀਰ ਯਾਰ ਤੁਹਾਨੂੰ ਇਹੀ ਗੁਜ਼ਾਰਿਸ਼ ਕਰਦੇ ਆ ਕਿ ਜਿੱਥੇ ਵੀ ਤੁਸੀਂ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਹੈਗੇ ਹੋ, ਤੁਸੀਂ ਕਿਤੇ ਪਟਿਆਲੇ ਹੋ, ਜਲੰਧਰ ਹੋ, ਗੁਰਦਾਸਪੁਰ ਹੋ, ਅੰਮ੍ਰਿਤਸਰ ਹੋ, ਫਿਰੋਜ਼ਪੁਰ ਹੋ, ਕਿਤੇ ਹੀ ਹੈਗੇ ਹੋ, ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ ਤੋਂ ਲੈ ਕੇ ਡਟ ਜਾਓ ਮੇਰਾ ਵੀਰ। ਕਿਸੇ ਵੀ ਟੋਲ ਦੇ ਉੱਤੇ ਆਪੋ ਆਪਣਾ ਪਹਿਰਾ ਦੇ ਕੇ ਪੂਰੇ ਸੰਜਮ ਦੇ ਨਾਲ ਪੂਰੀ ਜਾਬਤੇ ਦੇ ਵਿੱਚ ਰਹਿ ਕੇ ਟੋਲਾਂ ਦੇ ਉੱਤੇ ਕੋਈ ਵੀ ਪਰਚੀ ਆਪਾਂ ਕੱਟਣ ਨਹੀਂ ਦੇਣੀ। ਇੱਕ ਹਫ਼ਤੇ ਦਾ ਇਹ ਪ੍ਰੋਗਰਾਮ ਦਿੱਤਾ ਗਿਆ। ਇਹਨਾਂ ਦੇ ਜਿਹੜੇ ਆਹ ਰਿਲਾਇੰਸ ਦੇ ਪੰਪ ਨੇ, ਇਹਨਾਂ ਦਾ ਘਰਾਓ, ਇਹਨਾਂ ਤੋਂ ਤੇਲ ਨਹੀਂ, ਮਤਲਬ ਕਿ ਉੱਥੇ ਬੇਨਤੀ ਗੁਜ਼ਾਰਿਸ਼ ਹੀ ਕਰੋ ਲੋਕਾਂ ਨੂੰ ਜਿਹੜੇ ਆਉਂਦੇ ਨੇ ਕਿ ਯਾਰ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ, ਹੋਰ ਪੰਪ ਹੈਗੇ ਉੱਥੋਂ ਪਾ ਲਓ, ਇੱਥੋਂ ਨਾ ਤੁਸੀਂ ਤੇਲ ਪਵਾਓ। ਤਾਂ ਇੱਕ ਜਿਹੜੇ ਇਹਨਾਂ ਦੀਆਂ ਦੁਕਾਨਾਂ ਦਕੂਨਾਂ ਨੇ ਉਹਨਾਂ ਦਾ ਘਰਾਓ, ਇਹਨਾਂ ਦੇ ਲੀਡਰ ਜਿੱਥੇ ਸਾਨੂੰ ਕਿਤੇ ਮਿਲਦੇ ਆ, ਛੋਟੇ ਮੋਟੇ ਕੋਈ ਪਿੰਡਾਂ ਪੁੰਡਾਂ 'ਚ ਵੀ ਹੁੰਦੇ ਨੇ ਇਹਨਾਂ ਦੇ ਜਿਹੜੇ ਚੇਲੇ ਚਮਚੇ ਨੇ, ਅਤੇ ਜਾਂ ਜਿਹੜੇ ਇਹਨਾਂ ਦੇ ਕੋਈ ਹੋਰ ਸਾਨੂੰ ਕਿਤੇ ਮਿਲਦੇ ਆ, ਉਹਨਾਂ ਦਾ ਘਰਾਓ ਜਿੱਥੇ ਤੁਹਾਨੂੰ ਨੇੜੇ ਲੱਗਦਾ। ਤਾਂ ਮੇਰਾ ਵੀਰ ਆਪੋ ਆਪਣੇ ਥਾਵਾਂ ਦੇ ਉੱਤੇ ਇਹ ਡਟ ਜਾਓ। ਹੁਣ ਇਹ ਨਾ ਸੋਚਿਆ ਕਰੋ ਕਿ ਯਾਰ ਫਲਾਨਾ ਆਊਗਾ, ਉਹ ਆਊਗਾ, ਉਹ ਜਥੇਬੰਦੀ ਵਾਲੇ ਆਉਣਗੇ, ਅਸੀਂ ਤਾਂ ਤੁਰਾਂਗੇ। ਨਹੀਂ, ਆਪੋ ਆਪਣੇ ਥਾਵਾਂ ਦੇ ਉੱਤੇ, ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪੋ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪਹਿਰਾ ਦੇਣਾ ਸ਼ੁਰੂ ਕਰੋ ਲਾਜ਼ਮੀ ਤੌਰ 'ਤੇ, ਕਿਉਂਕਿ ਬਹੁਤ ਵੱਡੀ ਅੱਜ ਸੱਟ ਵੱਜੀ ਆ। ਅੱਜ ਤੁਸੀਂ ਦੇਖ ਲਓ ਕਿ ਲੱਖਾਂ ਕਰੋੜਾਂ ਰੁਪਈਆਂ ਦਾ ਘਾਟਾ ਜਿਹੜਾ ਇਹਨਾਂ ਨੂੰ ਟੋਲਾਂ ਤੋਂ ਪਿਆ, ਪੰਪਾਂ ਤੋਂ ਪਿਆ, ਅਤੇ ਆਪਣਾ ਜਿਹੜਾ ਦੂਸਰੇ ਪਾਸਿਓਂ ਆ ਜਿਹੜੇ ਇਹਨਾਂ ਦਾ ਸਮਾਨ ਸਮੂਨ ਵੇਚਣ ਵਾਲੀਆਂ ਦੁਕਾਨਾਂ ਸੀ ਉੱਥੋਂ ਪਿਆ। ਅਤੇ ਇਸ ਕਰਕੇ ਮੇਰਾ ਵੀਰ ਇਹ ਸਾਰੀਆਂ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ, ਜ਼ਿਹਨ ਦੇ ਵਿੱਚ ਰੱਖਣੀਆਂ ਕਿ ਅੱਜ ਸਾਨੂੰ ਇਕੱਲੇ ਇਕੱਲੇ ਬੰਦੇ ਨੂੰ ਇਸ ਲੜਾਈ ਦੇ ਵਿੱਚ ਕੁੱਦਣਾ ਪੈਣਾ। ਕਿਉਂ? ਕਿਉਂਕਿ ਜੇ ਅੱਜ ਅਸੀਂ ਰਾਤਾਂ ਨੂੰ ਝਾਕ ਲਾਂਗੇ, ਅੱਜ ਅਸੀਂ ਰਾਤਾਂ ਸੜਕਾਂ 'ਤੇ ਕੱਟ ਲਾਂਗੇ, ਅੱਜ ਅਸੀਂ ਅਨਿੰਦਰੇ ਕੱਟ ਲਾਂਗੇ, ਜਾ ਕੇ ਕੱਟ ਲਾਂਗੇ, ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਨੇ ਜਿਹੜੀਆਂ, ਉਹ ਸੁੱਖ ਦੀ ਨੀਂਦ ਸੌ ਸਕਣਗੀਆਂ। ਜੇ ਅੱਜ ਅਸੀਂ ਘੇਸਲ ਮਾਰ ਕੇ ਘਰਾਂ 'ਚ ਬੈਠ ਗਏ ਨਾ ਕਿ ਅਸੀਂ ਤਾਂ ਯਾਰ ਕੋਈ ਗੱਲ ਨਹੀਂ, ਉਹ ਦੁਨੀਆਂ ਨਾਲੇ ਬੈਠੇ ਨੇ ਜਾਂ ਉਹ ਬੈਠੇ ਨੇ, ਛੱਡੋ ਪਰ ਯਾਰ, ਏਸੀ ਛੱਡੋ ਯਾਰ, ਪੈ ਜਾਓ ਯਾਰ, ਕੋਈ ਗੱਲ ਨਹੀਂ, ਤਾਂ ਮੇਰਾ ਵੀਰ ਯਾਦ ਰੱਖਿਓ, ਪਰ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਰਹਿਣ ਲਈ, ਬਹਿਣ ਲਈ, ਪੈਣ ਲਈ ਘਰ ਨਹੀਂ ਮਿਲਣੇ, ਕਮਰੇ ਨਹੀਂ ਮਿਲਣੇ, ਆਹ ਗੱਡੀਆਂ ਗੁੱਡੀਆਂ ਭੁੱਲ ਜਾਓ ਫਿਰ, ਇਹ ਤਬਾਹ ਕਰ ਦੇਣਗੇ ਸਾਨੂੰ, ਤਬਾਹ ਕਰ ਦੇਣਗੇ ਮੇਰਾ ਵੀਰੋ। ਆਉਣ ਵਾਲੇ ਸਮੇਂ 'ਚ ਅਸੀਂ ਆਪਣੀਆਂ ਨਸਲਾਂ ਨੂੰ ਬਚਾਉਣਾ। ਹੁਣ ਮੇਰਾ ਵੀਰ ਮੇਰੇ ਨਾਲ ਆ ਰੁਪਿੰਦਰ ਜਲਾਲ, ਕਮੈਂਟੇਟਰ ਜਾਣਦੇ ਆ ਤੁਸੀਂ, ਕਬੱਡੀ 'ਚ ਕਮੈਂਟਰੀ ਕਰਨ ਵਾਲਾ ਮੁੰਡਾ, ਇਹ ਵੀ ਕੁਛ ਗੱਲਾਂ ਹੁਣ ਸਾਂਝੀਆਂ ਕਰੋ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲੀ ਗੱਲ ਤਾਂ ਜਿੰਨੇ ਵੀ 31 ਜਥੇਬੰਦੀਆਂ ਦੇ ਜਿਹੜੇ ਸੱਦੇ 'ਤੇ ਭਰਾ ਬੈਠੇ ਆ, ਅਸੀਂ ਰਸਤੇ ਦੇ ਵਿੱਚ ਬਾਈ ਨੇ ਪਹਿਲਾਂ ਦੱਸਿਆ, ਲੰਘ ਕੇ ਆਏ ਹਾਂ, ਅੱਧੀ ਰਾਤ ਤੱਕ ਵੀ ਆ ਮੁੰਡੇ ਅਸੀਂ ਇੱਥੇ, ਹੁਣ ਆਏ ਹਾਂ, ਅਸੀਂ ਬਾਹਰ ਗਏ ਹੋਏ ਸੀ, ਅੱਧੀ ਰਾਤ ਤੱਕ ਵੀ ਜਿਹੜੇ ਵਿਚਾਰੇ ਬੈਠੇ ਆ, ਕੋਈ ਪਰਵਾਹ ਨਹੀਂ, ਇਹ ਸੰਘਰਸ਼ ਜਿਹੜਾ ਵਿੱਢਿਆ ਇਹਨੂੰ ਆਪਾਂ ਸਿਰੇ ਲਾਉਣਾ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ। ਇਹ ਇਕੱਲੇ ਆਪਾਂ ਕਹਿ ਦਈਏ ਵੀ ਇੱਕ ਹਲਕੇ ਦੀ ਜਾਂ ਕੁਛ ਜ਼ਿਲ੍ਹਿਆਂ ਦੀ ਮੁਹਿੰਮ ਨਹੀਂ ਗੀ ਇਹ, ਜਾਂ ਕਿਸੇ ਕੁਛ ਜ਼ਿਲ੍ਹਿਆਂ ਦਾ ਇਹ ਮੁਹਿੰਮ ਨਹੀਂ ਗੀ, ਇਹ ਸਾਰੇ ਪੰਜਾਬ ਦੀ ਆ, ਸਾਰੇ ਕਿਸਾਨਾਂ ਦੀ ਆ। ਸਾਰਿਆਂ ਨੂੰ ਬੇਨਤੀ ਆ, ਜੇ ਅੱਜ ਬਠਿੰਡਾ, ਬਰਨਾਲਾ, ਸੰਗਰੂਰ ਦੇ ਕੁਛ ਹਲਕਿਆਂ ਦੇ ਵਿੱਚ ਜਿਹੜੇ ਰਿਲਾਇੰਸ ਪੰਪ ਬੰਦ ਹੋਏ ਆ, ਜਾਂ ਆਪਾਂ ਕਹਿ ਦਈਏ ਵੀ ਜਿਹੜੇ ਟੋਲ ਟੈਕਸ ਬੰਦ ਹੋਏ ਆ, ਜਾਂ ਇਹਨਾਂ ਦੇ ਜੋ ਵੀ ਮੌਲ ਵਗੈਰਾ ਬੰਦ ਹੋਏ ਆ, ਤਾਂ ਉਹ ਸਾਰੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ ਆ। ਇਹ ਸਾਡੀ ਬੇਨਤੀ ਆ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਆਪੋ ਆਪਣੇ ਹਲਕੇ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਆਪਾਂ ਫੋਲੋ ਕਰੀਏ, ਤਾਂ ਜੋ ਉਹ ਆਪਾਂ ਨੂੰ ਪ੍ਰੋਗਰਾਮ ਦਿੰਦੀਆਂ, ਆਪਾਂ ਉਹਨਾਂ ਦੇ ਜੋ ਵੀ ਆਪਾਂ ਨੂੰ ਕਹਿੰਦੀਆਂ, ਆਪਾਂ ਉਹਨਾਂ ਦੇ ਬਿਹਾਫ 'ਤੇ ਆਪਾਂ ਚੱਲਣਾ ਵਾ। ਕਿਉਂਕਿ ਇਹ ਜੰਗ ਆ ਜਿਹੜੀ, ਇਹ ਬਹੁਤ ਵੱਡੀ ਜੰਗ ਲੱਗੀ ਹੋਈ ਆ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਗੀ। ਅੱਧੀ ਰਾਤ ਨੂੰ ਇੱਥੇ ਬੈਠੇ ਹਾਂ ਤਾਂ ਕੋਈ ਕਿਸੇ ਕਾਰਨ ਹੀ ਬੈਠੇ ਹਾਂ, ਹੈ ਨਾ, ਵੀ ਆਪਾਂ ਨੂੰ ਐਂ ਵੀ ਕੁਛ ਪੱਲੇ ਪੈ ਜੇ। ਅਤੇ ਸਾਰੇ ਭਰਾਵਾਂ ਦਾ ਧੰਨਵਾਦ, ਜਿੰਨੇ ਵੀ ਤੁਸੀਂ ਬਾਹਰ ਤੋਂ ਲਾਈਵ ਦੇਖਦੇ ਆ, ਆਪਦੇ ਆਪਦੇ ਪਿੰਡਾਂ ਦੇ ਵਿੱਚ ਮੁੰਡਿਆਂ ਨੂੰ ਫੋਨ ਕਰੋ ਵੀ ਵੱਧ ਤੋਂ ਵੱਧ ਜਿੱਥੇ ਵੀ ਕੋਈ ਰਿਲਾਇੰਸ ਜਾਂ ਕੋਈ ਅੰਬਾਨੀਆਂ ਅੰਡਾਨੀਆਂ ਦਾ ਜਾਂ ਕੋਈ ਆਪਣਾ ਜਿਹੜਾ ਜਿੱਥੇ ਲੁੱਟ ਹੁੰਦੀ ਹੈ, ਟੋਲ ਟੈਕਸਾਂ 'ਤੇ ਲੁੱਟ ਹੁੰਦੀ ਆ, ਉਹਨਾਂ ਨੂੰ ਬੰਦ ਕਰੋ। 7 ਦਿਨਾਂ ਦਾ ਇਹ ਪ੍ਰੋਗਰਾਮ ਆ, ਆਉਣ ਵਾਲਾ ਜੋ ਨਵਾਂ ਪ੍ਰੋਗਰਾਮ ਹੋਊਗਾ ਉਹ ਵੀ ਆਪਾਂ ਨੂੰ ਕਿਸਾਨ ਜਥੇਬੰਦੀਆਂ ਜਿਹੜੀਆਂ 31 ਕਿਸਾਨ ਜਥੇਬੰਦੀਆਂ ਉਹ ਆਪਾਂ ਨੂੰ ਦੱਸ ਦੇਣਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੱਡੇ ਪੱਧਰ 'ਤੇ ਜਿਹੜੀ ਹੱਲਾਸ਼ੇਰੀ ਆ ਉਹ ਪੰਜਾਬ ਦੇ ਨੌਜਵਾਨਾਂ ਨੂੰ ਦੇ ਰਹੇ ਹਾਂ, ਅਤੇ ਹੋਰ ਵੀ ਤੁਹਾਡੀ ਹੱਲਾਸ਼ੇਰੀ ਦੀ ਲੋੜ ਹੈ ਪੰਜਾਬ ਦੇ ਨੌਜਵਾਨਾਂ ਨੂੰ।
ਤਾਂ ਕਿ ਜੋ ਇਸ ਲੜਾਈ ਦੇ ਵਿੱਚ ਡਟ ਸਕਣ। ਔਰ ਹੋਰ ਜਿਹੜੀ ਬੇਨਤੀ ਆ ਨੌਜਵਾਨਾਂ ਨੂੰ, ਮੈਂ ਪਹਿਲਾਂ ਵੀ ਬਾਈ ਨੇ ਦੱਸਿਆ ਵੀ ਆਪ ਨੂੰ ਸਾਨੂੰ ਅਪਰੋਚ ਕਰਨੀ ਪੈਣੀ ਆ, ਵੀ ਸਾਨੂੰ ਕੋਈ ਦੱਸਣ ਨਹੀਂ ਆਊਗਾ ਵੀ ਫਲਾਣੇ ਥਾਂ ਆਓ ਜਾਂ ਕਿੱਦਾਂ, ਆਪ ਸਾਨੂੰ ਪੁੱਛਣਾ ਪੈਣਾ ਵੀ ਬਾਈ ਜੀ ਧਰਨਾ ਕਿੱਥੇ ਲਾਉਣਾ, ਕਿਹੜੀ ਕਿਹੜਾ ਮੌਲ ਬੰਦ ਕਰਨਾ, ਜੋ ਵੀ ਪ੍ਰੋਗਰਾਮ ਹੋਊਗਾ ਉਹ ਸਾਨੂੰ ਆਪ ਨੂੰ ਪੁੱਛਣਾ ਪੈਣਾ। ਇਹ ਸਾਡੇ ਵਜੂਦ ਦੀ ਲੜਾਈ ਆ, ਹੱਥ ਬੰਨ ਕੇ ਬੇਨਤੀ ਹੈ ਬਾਈ ਜੀ ਆਪਾਂ ਇਸ ਲੜਾਈ ਦੇ ਵਿੱਚ ਸਾਰੇ ਭਰਾ ਸਾਥ ਦਈਏ ਤਾਂ ਜੋ ਆਪਾਂ ਇਸ ਸੰਘਰਸ਼ ਨੂੰ ਜਿਹੜਾ ਜਿੱਤ ਸਕੀਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਵੱਖਰਾ ਇਤਿਹਾਸ ਜਿਹੜਾ ਬਣਾ ਸਕੀਏ। ਲੱਖਾ ਬਾਈ। ਸੋ ਮੇਰਾ ਵੀਰ ਰੁਪਿੰਦਰ ਨੇ ਤੁਹਾਨੂੰ ਜਿਵੇਂ ਦੱਸਿਆ, ਮੈਂ ਫਿਰ ਇੱਕ ਵਾਰੀ ਸਿਰ ਝੁਕਦਾ ਉਹਨਾਂ ਯੋਧਿਆਂ ਦੇ ਅੱਗੇ ਜਿਹੜੇ ਅੱਜ ਸੜਕਾਂ 'ਤੇ ਨੇ, ਘਰਾਂ ਤੋਂ ਬਾਹਰ ਨੇ, ਇਹ ਲੜਾਈ ਦੇ ਵਿੱਚ ਕੁੱਦੇ ਹੋਏ ਨੇ, ਕਿਉਂਕਿ ਉਹਨਾਂ ਦਾ ਯੋਗਦਾਨ ਇਤਿਹਾਸ ਲਿਖਿਆ ਜਾਂਦਾ ਨਾ ਜਦੋਂ, ਤਾਂ ਇੱਕ ਇੱਕ ਦਿਨ ਦਾ, ਇੱਕ ਇੱਕ ਘੰਟੇ ਦਾ, ਇੱਕ ਇੱਕ ਮਿੰਟ ਦਾ, ਇੱਕ ਇੱਕ ਸਕਿੰਟ ਦਾ ਇਤਿਹਾਸ ਲਿਖਿਆ ਜਾਂਦਾ ਹੁੰਦਾ ਕਿ ਜਦੋਂ ਇਹ ਘੋਲ ਚੱਲੇ ਸੀ ਉਹਨਾਂ 'ਚ ਗਦਾਰ ਕੌਣ ਸੀ ਅਤੇ ਨਾਲ ਖੜਨ ਵਾਲੇ ਕੌਣ ਸੀ। ਗਦਾਰਾਂ 'ਚ ਉਹ ਲਿਖੇ ਜਾਣਗੇ ਜਿਹੜੇ ਅੱਜ ਚੰਡੀਗੜ੍ਹ ਨੂੰ ਤੁਰੇ ਫਿਰਦੇ ਸੀ ਨਾ, ਗੁਦਾਰਾਂ 'ਚ ਲਿਖੇ ਜਾਣੇ ਸਾਰੇ ਯਾਦ ਰੱਖਿਓ। ਠੀਕ ਆ, ਉਹ ਲਾਣਤੀ ਹੈ, ਉਹ ਚਾਪਲੂਸ ਜਿਹੜੇ ਹੈਗੇ ਆ ਤੁਰੇ ਫਿਰਦੇ ਆ, ਇਹਨਾਂ ਦੀ ਚਾਪਲੂਸੀ ਕਰਦੇ, ਦਲਾਲੀ ਕਰਦੇ, ਉਹ ਗਦਾਰਾਂ 'ਚ ਲਿਖੇ ਜਾਣੇ ਆ। ਪਰ ਜਿਹੜੇ ਅੱਜ ਆਪਣੇ ਲੋਕਾਂ ਨਾਲ ਖੜੇ ਨੇ, ਆਪਣੀ ਕੌਮ ਨਾਲ ਖੜੇ ਨੇ, ਆਪਣੇ ਪੰਜਾਬ ਨਾਲ ਖੜੇ ਨੇ, ਉਹਨਾਂ ਦਾ ਇਤਿਹਾਸ ਜ਼ਰੂਰ ਲਿਖਿਆ ਜਾਣਾ, ਕਿਉਂਕਿ ਜਿਹੜੀ ਲੜਾਈ ਆਪਾਂ ਸ਼ੁਰੂ ਕੀਤੀ ਆ ਨਾ, ਜਿੱਤਣੀ ਆ, ਜਿੱਤੀ ਭਰਾਵੋ ਸਾਰਿਆਂ ਦੇ ਸਹਿਯੋਗ ਨਾਲ ਜਾਣੀ ਆ। ਮੇਰਾ ਵੀਰ, ਇਕੱਲਾ ਇਕੱਲਾ ਬੰਦਾ, ਇਕੱਲਾ ਇਕੱਲਾ ਨੌਜਵਾਨ ਆਪਣਾ ਸਹਿਯੋਗ ਜ਼ਰੂਰ ਦਿਓ। ਕੱਲ੍ਹ ਨੂੰ ਮੈਂ ਫਿਰ ਅਖੀਰ ਦੇ ਉੱਤੇ ਬੇਨਤੀ ਕਰਦਾ, ਜਿੱਥੇ ਕਿਤੇ ਵੀ ਤੁਸੀਂ ਜਿਹੜੇ ਮਰਜ਼ੀ ਸ਼ਹਿਰ 'ਚ ਰਹਿੰਦੇ ਹੋ, ਜਿਹੜੇ ਜ਼ਿਲ੍ਹੇ 'ਚ ਰਹਿੰਦੇ ਹੋ, ਆਪੋ ਆਪਣੇ ਥਾਵਾਂ 'ਤੇ ਟੋਲ ਲਾ, ਜਿਵੇਂ ਅੱਜ ਆਪਣੇ ਜ਼ਿਲ੍ਹੇ ਵਾਲਾ ਭਗਤੇ ਵਾਲਾ, ਮੈਨੂੰ ਪਤਾ ਲੱਗਿਆ ਕਿ ਹੁਣ ਆਪ ਦੱਸਿਆ ਮੁੰਡਿਆਂ ਨੇ ਕਿ ਬਾਈ ਭਗਤੇ ਵਾਲਾ ਰਿਲਾਇੰਸ ਦਾ ਪੰਪ ਅੱਜ ਬੰਦ ਨਹੀਂ ਹੋਇਆ, ਪਰ ਕੱਲ੍ਹ ਨੂੰ ਆਪਾਂ ਬਠਿੰਡੇ ਵਾਲੋ ਖਿਆਲ ਕਰ ਲਿਓ। ਆਪਾਂ ਚਾਰ ਸਪੇਰੀ ਘੁੰਮਣਾ ਬਠਿੰਡੇ ਦੇ ਵਿੱਚ, ਆਪਾਂ ਨੂੰ ਕੱਲ੍ਹ ਨੂੰ ਕੋਈ ਵੀ ਇਹਨਾਂ ਦਾ ਪੰਪ, ਜਿਵੇਂ ਆਪਣੇ ਬਠਿੰਡੇ ਇਹਨਾਂ ਦੀ ਮਾਰਕੀਟ ਵੀ ਮੈਨੂੰ ਪਤਾ ਲੱਗੇ ਵੱਧੇ ਖਤਰਾਂ 'ਚ ਖੁੱਲ੍ਹੀ ਰਹੀ ਆ, ਉਹ ਜਿਹੜੀ ਉਰੇ ਆਪਣੇ ਮੇਨ ਸੜਕ 'ਤੇ ਆ, ਇਹਦੇ ਕੋਲ ਕਿਹੜਾ ਹੋਟਲ ਜਾ, ਜਿਹੜਾ ਹੋਟਲ ਜਾ ਕਿਹੜਾ, ਹੋਟਲ ਜਾ ਕਿਹੜਾ, ਬਲੋਤਨ ਸਰ ਹੋਟਲ ਜਾ ਕਿਹੜਾ ਉਰੇ, ਸਟੈਲਾ ਸਟੈਲਾ ਹੋਟਲ ਦੇ ਕੋਲ ਇਹਨਾਂ ਦੀ ਆਹ ਹੈਗੀ ਆ ਉਹ, ਅਤੇ ਉਹ ਉੱਥੇ ਉਹ ਵੀ ਆਪਾਂ ਸਾਰੀਆਂ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ 8-10 ਪੰਪ ਹੋਣੇ ਆ ਆਪਣੇ ਇਹਨਾਂ ਦੇ, ਤਾਂ ਉਹ ਆਪਾਂ ਇੱਥੇ ਪਹਿਰਾ ਦੇ ਗਏ। ਬਾਕੀ ਜ਼ਿਲ੍ਹਿਆਂ ਨੂੰ ਮੈਂ ਬੇਨਤੀ ਕਰਦਾ ਮੇਰਾ ਵੀਰ ਕਿ ਡਟ ਜੋ, ਧੂੰਆਂ ਲਿਆ ਦਿਓ, ਪਤਾ ਲੱਗ ਜੇ ਹੁਣ ਇੱਥੋਂ ਉਹ ਉੱਪਰ ਤੱਕ। ਅਤੇ ਇੱਕ ਦੋ ਗੱਲਾਂ ਹੋਰ ਨਾ ਕੱਲ੍ਹ ਨੂੰ ਸਾਂਝੀਆਂ ਕਰਾਂਗੇ, ਉਹ ਬੜੀਆਂ ਮਹੱਤਵਪੂਰਨ ਗੱਲਾਂ ਨੇ, ਉਹ ਵੀ ਜ਼ਰੂਰ ਸੁਣਿਓ, ਬੜੀਆਂ ਕੰਮ ਦੀਆਂ ਗੱਲਾਂ ਨੇ, ਉਹ ਬਹੁਤ ਮਤਲਬ ਕਿ ਵੱਡਾ ਅਸਰ ਪਾਉਣਗੀਆਂ ਲੜਾਈ ਦੇ ਉੱਤੇ, ਸੰਘਰਸ਼ ਦੇ ਵਿੱਚ। ਤਾਂ ਹੋਰ ਕੋਈ ਗੱਲਬਾਤ ਬਈ? ਹੋਰ ਬਾਈ ਬਸ ਠੀਕ ਹੈ, ਠੀਕ ਹੈ। ਸਾਰਿਆਂ ਭਰਾਵਾਂ ਨੂੰ ਬੇਨਤੀ ਆ ਵੀ ਸਵੇਰੇ ਡਟ ਜਾਓ। ਹਾਂ, ਸਵੇਰੇ ਹੁਣ ਆਪਾਂ ਹਫ਼ਤਾ ਪੂਰਾ ਡਟਣਾ ਮੇਰਾ ਵੀਰ, ਜਿੱਥੇ ਜਿੱਥੇ ਤੁਹਾਡਾ ਲੱਗਦਾ ਲੋਟ, ਉੱਥੇ ਉੱਥੇ ਆਪੋ ਆਪਣੇ ਥਾਵਾਂ ਦੇ ਉੱਤੇ ਹੁਣ ਪੂਰਾ ਐਨ ਮੰਡ ਜਾਓ। ਹੁਣ ਨਾ ਕਿਤੇ ਹੋਵੇ ਕਿ ਆਪਾਂ ਯਾਰ ਕੋਈ ਗੱਲ ਨਹੀਂ ਕੱਲ੍ਹ ਨੂੰ ਦੇਖਾਂਗੇ, ਪਰਸੋਂ ਦੇਖਾਂਗੇ, ਮੈਂ ਇੱਧਰ ਜਾਣਾ, ਮੈਂ ਉੱਧਰ ਜਾਣਾ। ਹੁਣ ਤਾਂ ਕੰਮ ਕੁੰਮ ਵੀ ਇੰਨਾ ਹੈ ਨਹੀਂ ਆਪਾਂ ਨੂੰ, ਖੇਤਾਂ 'ਚ ਵੀ ਆਪਣਾ ਕੰਮ ਨਹੀਂ, ਬਾਹਰ ਅੰਦਰ ਵੀ ਕੋਈ ਬਾਹਲਾ ਕੰਮ ਨਹੀਂ ਹੈਗਾ। ਅਤੇ ਆ ਜਾਓ, ਇੱਕ ਵੱਧ ਤੋਂ ਵੱਧ ਇਹਨਾਂ ਨੂੰ ਲਾਹਣਤਾ ਪਾਇਆ ਕਰੋ, ਪਾਉਣੇ ਦਾ ਖੈਰ ਤੁਸੀਂ ਬਹੁਤ ਨਾ ਲਾਹਣਤਾ, ਮੈਂ ਦੇਖਦਾ ਹੁੰਦਾ ਲਾਹਣਤਾ ਇਹਨਾਂ ਨੂੰ ਬਹੁਤ ਪਾਉਂਦੇ ਆ, ਇਹਨਾਂ ਨੂੰ ਬਥੇਰੀਆਂ ਦੇ ਮਾਰਦਿਆਂ ਚਪੇੜਾਂ ਮੂੰਹ ਦੇ ਉੱਤੇ, ਇਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ। ਅਤੇ ਪਰ ਫਿਰ ਵੀ ਇਹਾਂ ਨੂੰ ਨਾ ਪਿੰਡਾਂ ਪੁੰਡਾਂ 'ਚ ਤੁਹਾਨੂੰ ਜਿੱਥੇ ਮਿਲਦੇ ਨੇ ਇਹਨਾਂ ਨੂੰ ਪੁੱਛਿਆ ਕਰੋ। ਮੈਂ ਤੁਹਾਨੂੰ ਕਹਾਣੀ ਥੋੜ੍ਹਾ ਜਿਹਾ ਕਹਾਣੀ ਸੁਣਾਉਂਦਾ, ਮੇਰੇ ਪਿੰਡ ਵੀ ਇੱਕ ਅਕਾਲੀ ਦਲ ਨਾਲ ਜੁੜਿਆ ਹੋਇਆ ਪੁਰਾਣਾ ਪਰਿਵਾਰ ਆ, 35-40 ਸਾਲ ਤੋਂ ਉਹਨਾਂ ਦੇ ਨੌਜਵਾਨ ਮੁੰਡੇ ਆ ਦੋ, ਅਤੇ ਉਹਨਾਂ ਨੂੰ ਜਿਹੜੇ ਅਕਾਲੀ ਦਲ ਦੇ ਵਰਕਰ ਘਰ ਕਹਿਣ ਵਗ ਗਏ ਵੀ ਆ ਜਾਓ ਯਾਰ ਅੱਜ ਆਪਾਂ ਉੱਥੇ ਚੱਲਣਾ, ਤਾਂ ਉਹ ਮੁੰਡੇ ਨੇ ਬਹੁਤ ਕਰਾਰੀ ਗੱਲ ਸੁਣਾਈ, ਕਹਿੰਦਾ ਓਏ ਕਿਹੜੇ ਕਿਹੜਿਆਂ ਗਦਾਰਾਂ ਮਗਰ ਤੁਸੀਂ ਤੁਰੇ ਫਿਰਦੇ ਹੋ, ਜਿਨ੍ਹਾਂ ਨੇ ਪੰਜਾਬ ਵੇਚਤਾ, ਕੌਮ ਵੇਚਤੀ, ਪੰਥ ਵੇਚਤਾ, ਜਿਨ੍ਹਾਂ ਨੇ ਛੱਡੇ ਹੀ ਕੁਛ ਨਹੀਂ, ਤਾਂ ਉਹ ਜਿਹੜੇ ਪਿੱਛਾ ਝਾਤੇ ਖੜ ਕੇ ਕਿਸੇ ਨੂੰ ਗੱਲ ਨਹੀਂ ਆਈ। ਉਹ ਕਹਿੰਦੇ ਤੁਹਾਡਾ ਤਾਂ ਪਰਿਵਾਰ ਜੀ ਇੱਕ ਬੋਲਿਆ 35 ਸਾਲ ਤੋਂ 40 ਸਾਲ ਦਾ, ਕਹਿੰਦਾ ਉਹ ਕਹਿੰਦੇ ਗੋਲੀ ਮਾਰ ਯਾਰ 35 ਸਾਲ ਤੋਂ ਜਾਂ 40 ਸਾਲ ਤੋਂ ਨਾਲ ਆ ਸਾਡਾ ਪਰਿਵਾਰ, ਕਹਿੰਦੇ ਅੱਜ ਦੀ ਗੱਲ ਕਰੋ, ਕੀ ਨਹੀਂ ਕੀਤਾ ਬਾਦਲਾਂ ਨੇ ਜਾਂ ਕੀ ਨਹੀਂ ਕੈਪਟਨਾਂ ਨੇ ਕੀਤਾ। ਹੁਣ ਆ ਕੱਲ੍ਹ ਨੂੰ ਰਾਹੁਲ ਗਾਂਧੀ ਆਜੂਗਾ ਉੱਥੇ, ਅਤੇ ਉਹ ਉੱਥੇ ਉੱਧਰ ਚੱਕ ਲੈਣਗੇ ਡੂੰਡਾ, ਉਹ ਟਰੈਕਟਰ ਲੈ ਕੇ ਉੱਧਰ ਤੁਰੇ ਫਿਰਨਗੇ, ਉਹ ਜਿੰਦਾਬਾਦ ਕਰਦੇ ਫਿਰਨਗੇ। ਕਿਹੜੇ ਚੱਕਰਾਂ 'ਚ ਪਏ ਫਿਰਦੇ ਹੋ ਯਾਰ, ਲੱਗਦਾ ਤੁਹਾਨੂੰ ਕਿ ਤੁਹਾਡੇ ਭਲੇ ਦੀ ਗੱਲ ਹੋ ਰਹੀ ਹੈ? ਇਹ ਸਾਰੇ ਡਰਾਮੇ ਹੋ ਰਹੇ ਨੇ। ਹੁਣ ਉਹਨੇ ਦਿੱਲੀਓ ਇੱਧਰ ਨੂੰ ਆ ਰਿਹਾ, ਹਲੇ ਦੱਸੋ ਮੋਦੀ ਨੂੰ ਉੱਥੇ ਘੇਰਦਾ, ਵੀ ਉੱਥੇ ਘੇਰ ਲਾ ਤੂੰ, ਇੱਥੋਂ ਸੱਦ ਕੈਪਟਨ ਨੂੰ ਅਤੇ ਆਪਦੇ MLA ਨੂੰ ਅਤੇ ਹੋਰ ਜਿਹੜੇ ਸੂਬਿਆਂ 'ਚ ਤੇਰੀਆਂ ਸਰਕਾਰਾਂ ਨੇ ਉਹਨਾਂ ਦੇ ਮੁੱਖ ਮੰਤਰੀਆਂ ਨੂੰ ਅਤੇ MLA ਨੂੰ ਸੱਦ ਲਾ, ਉੱਥੇ ਬੈਠ ਦਿੱਲੀ, ਅਤੇ ਪੰਜਾਬ 'ਚ ਕੀ ਕਰਨ ਆਉਣਾ ਤੂੰ? ਹੁਣ ਡਰਾਮਾ ਪੰਜਾਬ 'ਚ ਖੇਡਣਾ ਹੀ ਜਾਂਦਾ, ਜਾਣਾ ਦਿੱਲੀ ਨੂੰ, ਇਹ ਮੁੜ ਘੁੜ ਪੰਜਾਬ 'ਚ ਵੜੀ ਜਾਂਦੇ ਆ।
ਇਹ ਕਦੋਂ ਕਦੋਂ ਸਮਝੋਗੇ? ਮੈਂ ਤਾਂ ਇਹੀ ਸੋਚ ਸੋਚ ਕੇ ਮੇਰਾ ਦਿਮਾਗ ਚੱਕਰ ਖਾਈ ਜਾਂਦਾ ਰਹਿੰਦਾ ਕਿ ਸਾਡੇ ਲੋਕਾਂ ਦੀ ਮੱਤ ਨੂੰ ਕੀ ਹੋ ਗਿਆ? ਇੰਨੇ ਅਸੀਂ ਪਤੰਦਰੋ ਨਿਖਿੱਧ ਨਿਕੰਮੇ ਮਰੀਆਂ ਜ਼ਮੀਰਾਂ ਵਾਲੇ ਕਿ ਇਹਨਾਂ ਦੇ ਨਾਲ ਤੁਰੇ ਫਿਰਦੇ ਹਾਂ ਗੱਡੀਆਂ। ਅੱਜ ਉਹ ਅਸੀਂ ਦੇਖਿਆ ਇੰਨਾ ਲਾਰਾ ਲੱਗਿਆ ਹੋਇਆ ਗੱਡੀਆਂ ਦਾ, ਇਹਨਾਂ ਦੇ ਮਗਰ ਤੁਰੀ ਹੋਈ ਆ ਦੁਨੀਆ, ਝੰਡੇ ਇਹਨਾਂ ਦੇ ਲੱਗੇ ਹੋਏ ਨੇ। ਇੱਕ ਪਾਸੇ ਕਹਿੰਦੇ ਸੀ ਕਿਸਾਨਾਂ ਨਾਲ ਖੜੇ ਹਾਂ, ਖੜ੍ਹਦੇ ਖੁੜੇ ਕੁਛ ਨਹੀਂ ਕਿਸਾਨਾਂ ਨਾਲ, ਇਹ ਸਿਰਫ ਇਹ ਦੇਖ ਰਹੇ ਨੇ ਕਿ ਇੱਥੋਂ ਅਸੀਂ ਹੁਣ ਆਪਣੀ ਸਿਆਸੀ ਜ਼ਮੀਨ ਕਿਵੇਂ ਲੱਭਣੀ ਆ, ਕਿਵੇਂ ਲੋਕਾਂ ਨੂੰ ਆਪਦੇ ਨਾਲ ਤੋਰਨਾ, ਕਿਵੇਂ ਵੋਟਾਂ ਨੂੰ ਆਪਾਂ ਉਹ ਇੱਥੋਂ ਕੱਢ ਕੇ ਲਿਜਾਣਾ। ਹੁਣ ਇਹ ਸਾਰਾ ਡਰਾਮਾ ਹੋ ਰਿਹਾ। ਇੱਕ ਵੀਰ ਕਹਿੰਦਾ ਸੈਂਟਰ ਵੱਲ ਚੱਲਾਂਗੇ। ਚੱਲਾਂਗੇ ਵੀਰੇ, ਮੈਂ ਵਾਰ ਵਾਰ ਇਹੀ ਗੱਲ ਕਹਿਣਾ, ਚੱਲਾਂਗੇ ਪੱਕਾ ਚੱਲਾਂਗੇ। ਦਿੱਲੀ ਤਾਂ ਜਾਣਾ ਹੀ ਜਾਣਾ, ਦਿੱਲੀ ਜਾਏ ਬਿਨਾਂ ਦਿੱਲੀ ਨੂੰ ਵਕਤ ਪਾਏ ਬਿਨਾਂ ਹੱਲ ਹੋਣੇ ਨਹੀਂ, ਇਹ ਸਾਨੂੰ ਵੀ ਪਤਾ। ਪਰ ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਇੱਕ ਰਣਨੀਤੀ ਦੇ ਨਾਲ, ਇੱਕ ਯੋਜਨਾ ਦੇ ਨਾਲ ਆਪਾਂ ਚੱਲਾਂਗੇ। ਜਿਵੇਂ ਵਿਉਂਤਬੰਦੀ ਦੇ ਨਾਲ ਚੱਲਾਂਗੇ ਤਾਂ ਜ਼ਰੂਰ ਆਪਾਂ ਜਿੱਤ ਹਾਸਲ ਕਰਾਂਗੇ। ਜਿੰਨਾ ਆਪਾਂ ਤੱਤਾ ਕਈ ਵਾਰੀ ਆਪਾਂ ਖਾ ਲੈਂਦਾ ਤਾਂ ਮੂੰਹ ਮੱਚ ਜਾਂਦਾ ਹੁੰਦਾ, ਪਰ ਜਦੋਂ ਅਸੀਂ ਮਤਲਬ ਕਿ ਪੂਰਾ ਐਨ ਤਰੀਕੇ ਨਾਲ ਅਸੀਂ ਮਿਲ ਗਏ, ਸਾਰੇ ਇੱਕ ਹੋ ਗਏ, ਇੱਕ ਝੰਡੇ ਹੇਠਾਂ ਹੋ ਗਏ, ਅਲਾਣਤਾਂ ਲੂਣਤਾਂ ਪਾ ਕੇ ਇਹਨਾਂ ਗਦਾਰਾਂ ਨੂੰ ਵੀ ਲੈ ਆਓ, ਜਿਹੜੇ ਫਿਰਦੇ ਆ ਪਿੰਡਾਂ 'ਚ ਝੰਡੇ ਚੱਕੀ ਕਰ ਲਈਆਂ ਕਾਂਗਰਸੀਆਂ ਦੇ, ਇਹਨਾਂ ਨੂੰ ਵੀ ਨਾਲ ਤੋਰੋ। ਇਹਨਾਂ ਨੂੰ ਰੋਜ਼ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇਹਨਾਂ ਨੂੰ ਲਾਹਣਤ ਪਾਇਆ ਕਰੋ, ਬਿਠਾ ਕੇ ਮੂੰਹ ਦੇ ਉੱਤੇ ਇਹਨਾਂ ਕੋਲ ਗੱਲਾਂ ਰੱਖੋ, ਇਹਨਾਂ ਨੂੰ ਸਵਾਲ ਪੁੱਛੋ ਬਾਦਲਾਂ ਬਾਰੇ, ਕੈਪਟਨਾਂ ਬਾਰੇ, ਫਿਰ ਇਹਨਾਂ ਨੂੰ ਪੁੱਛੋ ਜਵਾਬ ਦਿਓ ਕਹਿ, ਫਿਰ ਹੋ ਸਕਦਾ ਮਾੜੇ ਮੋਟੇ ਸ਼ਰਮ ਮਾਨ ਦੇ ਤੁਹਾਡੇ ਨਾਲ ਤੁਰ ਪੈਣ। ਫਿਰ ਜਿੱਦੇ ਆਪਣੀ ਲਾਮਬੰਦੀ ਐਡੀ ਵੱਡੀ ਹੋ ਗਈ, ਦਿੱਲੀ ਨੂੰ ਵੀ ਚੱਲਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ, ਜਾਣਾ ਹੀ ਜਾਣਾ। ਆਪਾਂ ਨੂੰ ਇਹ ਪਤਾ ਪੰਜਾਬ 'ਚ ਬੈਠ ਕੇ ਆਪਾਂ ਹੱਲ ਨਹੀਂ ਹੋਣਾ, ਪਰ ਅੱਜ ਪੰਜਾਬ ਨੂੰ ਹੀ ਦਿੱਲੀ ਬਣਾਉਣਾ ਪੈਣਾ। ਇੱਕ ਵਾਰੀ ਪੰਜਾਬ ਨੂੰ ਦਿੱਲੀ ਬਣਾਵਾਂਗੇ ਅਤੇ ਫਿਰ ਦਿੱਲੀ ਵੱਲ ਕੂਚ ਕਰਾਂਗੇ। ਧੰਨਵਾਦ ਸਾਰਿਆਂ ਦਾ, ਗੱਲਾਂ 'ਤੇ ਮੇਰਾ ਵੀ ਅਮਲ ਕਰਕੇ ਕੱਲ੍ਹ ਨੂੰ। ਅੱਜ ਖੈਰ ਆਪ ਮੁਹਾਰੇ ਵੀ ਬਹੁਤ ਮੁੰਡਿਆਂ ਨੇ, ਇੱਧਰ ਮੋਗੇ ਇੰਨੀ ਅਤੇ ਹੋਰ ਇੱਧਰ ਪਰਲੇ ਪਾਸੇ ਆਪਣੇ ਲੁਧਿਆਣੇ ਇੰਨੀ, ਇੱਧਰ ਕੋਟਕਪੁਰ ਇੰਨੀ, ਕਈ ਕਈ ਥਾਵਾਂ ਦੇ ਉੱਤੇ ਮੁੰਡਿਆਂ ਨੇ ਆਪ ਮੁਹਾਰੇ ਵੀ ਜਿਹੜੇ ਟੋਲ ਟਾਲਾਂ ਦੇ ਉੱਤੇ ਪਰਚੀਆਂ ਦਾ ਉਹ ਕੀਤਾ ਇਹਨਾਂ ਨੇ ਕੰਮ, ਅਤੇ ਆਪਣਾ ਨੰਘਾਈਆਂ ਨੇ ਗੱਡੀਆਂ, ਸਾਰਾ ਕੁਝ ਸਾਧਨ ਨੰਘਾਏ ਨੇ ਜਿਹੜੇ ਬਿਨਾਂ ਪਰਚੀ ਤੋਂ, ਅਤੇ ਉਹਨਾਂ ਦਾ ਵੀ ਧੰਨਵਾਦ ਹੈ। ਅਤੇ ਕੱਲ੍ਹ ਨੂੰ ਫਿਰ 7 ਦਿਨ ਆਪਾਂ ਹੀ ਚੱਲਣਾ, ਹੁਣ ਆ ਜਾਓ, ਹੁਣ 7 ਦਿਨ ਆਪਾਂ ਘਰੇ ਨਹੀਂ, ਬਾਹਰ ਸੜਕਾਂ ਦੀ ਰਾਤਾਂ ਗੁਜ਼ਾਰਨੀਆਂ ਨੇ, ਕੋਈ ਗੱਲ ਨਹੀਂ। ਇਹ ਤਾਂ ਕੌਮ ਹਮੇਸ਼ਾ ਤੋਂ ਹੀ ਜੰਗਲਾਂ ਦੇ ਵਿੱਚ ਭੁੱਖੇ ਰਹਿ ਕੇ ਅਤੇ ਛੋਲੇ ਛਾਲੇ ਚੱਬ ਕੇ ਅਤੇ ਪੱਤੇ ਪੁੱਤੇ ਚੱਬ ਕੇ ਗੁਜ਼ਾਰਾ ਕਰਕੇ ਵੱਡੀਆਂ ਵੱਡੀਆਂ ਲੜਾਈਆਂ ਲੜ ਕੇ ਜੰਗਾਂ ਜਿੱਤਣ ਵਾਲੀ ਕੌਮ ਰਹੀ ਹੈ। ਆਪਣੇ ਇਤਿਹਾਸ ਨੂੰ ਯਾਦ ਕਰ ਲਿਆ ਕਰਕੇ, ਛੱਡਦੇ ਹੁਣ ਏਸੀਆਂ ਉਸੀਆਂ ਦੇ ਖਹਿੜੇ, ਅਤੇ ਰਾਤਾਂ ਨੂੰ ਕੋਈ ਗੱਲ ਨਹੀਂ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਜੇ ਆਪਾਂ 5-7 ਰਾਤਾਂ 10 ਰਾਤਾਂ 20 ਰਾਤਾਂ ਬਾਅਦ ਵੀ ਕਰ ਸਕਦੇ, ਲੜਾਈ ਫੇਰ ਹੀ ਜਿੱਤੇ ਜਾਣੀ। ਧੰਨਵਾਦ, ਜਿਉਂਦੇ ਵੱਸਦੇ ਰਹੋ, ਅਤੇ ਮੇਰੇ ਦਿੱਤੇ ਹੋਏ ਮੇਰਾ ਵੀਰ ਸੁਨੇਹਿਆਂ ਦੇ ਉੱਤੇ ਕੱਲ੍ਹ ਨੂੰ ਹੁਣ ਆਪੋ ਆਪਣੇ ਥਾਵਾਂ ਦੇ ਉੱਤੇ ਡਟ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।